ਇਹਦੇ ਇੰਜਣ ਤੋਂ ਆਵਾਜ਼ ਆਉਂਦੀ ਆ। ਕਰਦੇ ਗੱਡੀ ਸਟਾਰਟ ਕਿਵੇਂ ਕਰਦੀ ਆਵਾਜ਼ ਆ। ਹੁਣ ਕਰੈਕ ਕਰੂਕ ਦੀ ਆਵਾਜ਼ ਲੱਗਦੀ ਆ। ਕੱਢਦੇ ਇੰਜਣ ਬਾਹਰ, ਖੋਲ੍ਹਦੇ ਨੂੰ ਫਿਰ ਆ ਖੜਕਾ ਕਰਦਾ। ਇਹ ਆਵਾਜ਼ ਆਉਂਦੀ ਸੀਗੀ। ਅਗਰ ਰਗੜੀ ਕੀ ਸਾਰੀ ਕਰੰਕ ਆਵੇ ਆ, ਬਾਕੀ ਠੀਕ ਆ। ਇੱਥੇ ਮਗਲੈਲ ਨਹੀਂ ਚੜਿਆ ਵੇ, ਰਗੜਿਆ ਕੇ ਸਾਰੀ ਇਹ ਜਦੋਂ ਪੀਸ ਹੀ ਨਿਕਲੇ ਵਿੱਚ ਹੀ ਚੁੰਬੜ ਕੇ ਨਾਲ ਹੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਗੱਡੀ ਆ ਸਵਿਫਟ, ਇਹਦੇ ਇੰਜਣ ਤੋਂ ਆਵਾਜ਼ ਆਉਂਦੀ ਆ। ਕਰਦੇ ਗੱਡੀ ਸਟਾਰਟ, ਕਰਦੇ ਗੱਡੀ ਸਟਾਰਟ। ਚਾਬੀ ਆਵਾਜ਼ ਆਉਂਦੀ ਹੈ। ਕੰਮ ਲਾਈਟ ਜਗੀ ਜਾਂਦੀ ਹੈ। ਕਰਦੀ ਆਵਾਜ਼ ਆ। ਹੁਣ ਕਰੈਕ ਕਰੂਕ ਦੀ ਆਵਾਜ਼ ਲੱਗਦੀ ਆ। ਕੱਢਦੇ ਇੰਜਣ ਬਾਹਰ, ਖੋਲ੍ਹਦੇ ਨੂੰ ਫਿਰ ਇੰਜਣ ਲਾ ਲਿਆ ਥੱਲੇ ਆਪਾਂ ਵੀ। ਗੇਅਰ ਅੱਡ ਕਰਤਾ, ਫਰਾਈ ਵੀਲ ਖੋਲ੍ਹਤਾ, ਸਾਰਾ ਖੋਲ੍ਹਤਾ ਇੱਧਰੋਂ। ਆਪਣਾ ਵਾਟਰ ਬਾਡੀ ਖੋਲ੍ਹ ਦਾਂਗੇ, ਟਾਈਮ ਕਵਰ ਖੋਲ੍ਹ ਕੇ ਲਾ ਕੇ ਚੈਂਬਰ ਫਿਰ ਲਾ ਦੇਂਗੇ ਸਾਰਾ ਕੁਝ। ਇਹਦੇ ਨੂੰ ਕਰੰਕ ਵੀ ਨੇ। ਚੈਂਬਰ ਵੀ ਖੁੱਲ ਗਿਆ। ਆ ਕਰੰਕ ਦਾ ਵੇ, ਆ ਖੜਕਾ ਕਰਦਾ। ਇਹ ਆਵਾਜ਼ ਆਉਂਦੀ ਸੀਗੀ। ਖੋਲ੍ਹਦੇ ਨੂੰ, ਕੱਢਦੇ ਹਾਂ, ਟਾਈਮ ਕਵਰ ਲਾ ਦੇਂਗੇ, ਫਿਰ ਖੋਲ੍ਹ ਕੇ ਫਿਰ ਕੱਢਦੇ ਕਰੰਕ ਬਾਹਰ। ਖੋਲ੍ਹਤਾ ਆਪਾਂ ਤੇ ਆ ਹੁੰਦੀ ਹੈ, ਆਵਾਜ਼ ਆਉਂਦੀ ਵਿੱਚੋਂ। ਕਿੰਨਾ ਢਿੱਲਾ ਵਿੱਚ ਇਹ ਖੜਕਦਾ ਹੈ। ਖੋਲ੍ਹਦੇ ਨਾਲ ਆਵੇ ਇਹਦੇ ਵਿੱਚ ਪੀਸ ਵੇ ਰਗੜਿਆ ਗਿਆ ਸਾਰਾ। ਆ ਖੋਲ ਨੂੰ ਕੱਢਦੇ ਕਰੰਕ ਬਾਹਰ। ਅਗਰ ਰਗੜੀ ਕੀ ਸਾਰੀ ਕਰੰਕ ਆਵੇ ਆ, ਬਾਕੀ ਠੀਕ ਆ। ਇੱਥੇ ਮਗਲੈਲ ਨਹੀਂ ਚੜਿਆ ਵੇ, ਰਗੜਿਆ ਕੇ ਸਾਰੀ ਇਹ ਜਦੋਂ ਪੀਸ ਹੀ ਨਿਕਲੇ ਵਿੱਚ ਹੀ ਚੁੰਬੜ ਕੇ ਨਾਲ ਹੀ ਇਹਦੇ। ਆ 1 ਨੰਬਰ ਦਾ ਵੇ, ਇਹ ਵੀ ਖਰਾਬ ਹੋ ਗਿਆ। ਇਹਨੂੰ ਕਰਾ ਦੇਣ, ਚੈੱਕ ਕਰਾਉਣੇ, ਜੇ ਬਣ ਗਈ ਠੀਕ ਆ, ਨਹੀਂ ਤਾਂ ਫਿਰ ਬਦਲ ਦਿਆਂਗੇ। ਇਹਦੀ ਰਾਡ ਵੀ ਖਰਾਬ ਹੋ ਗਈ, ਵਿੱਚ ਵੀ ਬਦਲਣੀ ਪੈਣੀ ਆ। ਨਹੀਂ ਆਪਾਂ ਹੈਡ ਪੱਟਦਾ ਇਹਦਾ ਵੇ ਤੇ ਕੱਢਦੇ ਵਿੱਚ ਖੜੀ ਇੱਧਰ ਹੋਏ। ਚੱਲ ਪੈਸਟਰ ਦਾ ਇਹ ਖਰਾਬ ਹੋ ਗਿਆ। ਇਹ ਪਾ ਦੇਂਗੇ ਆਪਾਂ। ਆ ਕਰੰਕ ਲਿਆਂਦੇ ਪਰ ਡਿਸਪੋਜ਼ਲ ਦੀ, ਉਹ ਤਾਂ ਖਰਾਬ ਹੋ ਗਈ ਸੀ, ਬਣੀ ਨਹੀਂ ਉਹ। ਇਹ ਸਟੈਂਡਰਡ ਸਾਈਜ਼ 'ਤੇ ਮਿਲ ਗਈ। ਪੀਸ ਆਪਾਂ ਨਵੇਂ ਪਾਤੇ ਸਾਰੇ। ਆ ਬਿਗਨ, ਆ ਮੇਨ ਆ, ਸਾਰੇ ਨਵੇਂ ਪਾ ਦੇਂਗੇ। ਮਗਲਾ ਲਾਣਾ ਚੰਗੀ ਤਰ੍ਹਾਂ ਆਪਾਂ।
ਇੱਧਰ ਕੱਟ ਵਾਲੇ ਪੀਸ ਪੈਂਦੇ ਹੁੰਦੇ ਆ, ਇੱਧਰ ਆ ਪਲੇਨ ਪੈ ਜਾਂਦੇ ਆ ਸਾਰੇ ਨਵੇਂ ਪਾ ਦੋ। ਇਹਨੂੰ ਲਾ ਦਾਂਗੇ, ਕੱਟ ਕਰ ਦਾਂਗੇ। ਆ ਯਾਰ ਰਾੜ ਬਦਲਦੀ ਆਪਾਂ ਡਿਸਪੋਜ਼ਲ ਦੀ ਪਾਤੀ, ਰੰਗ ਪਾ ਦੇਣਾ ਆਪਾਂ। ਚੰਗੀ ਤਰ੍ਹਾਂ ਮੰਗਾਇਆ ਲਾ ਲੈਣਾ ਪਾਉਣਾ ਆਪਾਂ। ਆ ਕੱਟ ਜਿਹੜਾ ਉਹ ਨਾ ਚੱਲਦਾ ਇੱਧਰਲੇ ਪਾਸੇ, ਤੇ ਰਿੰਗਾਂ ਨੇ ਮੂੰਹ ਹੁੰਦੇ ਇੱਦਾਂ, ਪਹਿਲੇ ਤਾਂ ਉੱਪਰ ਨੂੰ, ਦੂਜੇ ਦਾ ਇੱਥੇ, ਤੀਜੇ ਦਾ ਫਿਰ ਇੱਥੇ। ਇੱਧਰ ਨਹੀਂ ਆਉਂਦਾ ਆਹ ਉਹ ਲੱਗੀ ਜਿਹੜੀ ਆਹ ਕੱਟ ਹੁੰਦਾ ਉੱਥੇ। ਇੱਧਰ ਪਹਿਲੇ ਦਾ ਮੂੰਹ ਨਹੀਂ ਕਰਨਾ, ਜਾਂ ਆੜੇ ਰੰਗ ਦਾ ਮੂੰਹ ਦੂਜੇ ਪਾਸੇ ਕਰਨਾ ਵਾ ਇੱਧਰ, ਇੱਦਾਂ ਪੈ ਜਾਣਾ। ਇੱਥੇ ਹੋ ਗਿਆ ਆੜ ਰੰਗ ਦਾ ਪਹਿਲੇ ਦਾ, ਥੱਲੇ ਤੀਜੇ ਦਾ ਇੱਥੇ। ਸਾਰੇ ਪੈਸਟਾਂ ਦੇ ਰੰਗ ਪਾਤੇ ਆਪਾਂ। ਓਕੇ ਓਕੇ ਕੰਮ, ਬਾਕੀ ਸਮਾਨ ਲਾ ਦੇਣਾ ਆਪਾਂ ਸਾਰਾ। ਫੇਰ ਕਰਤਾ ਫੱਟ ਆਪਾਂ ਹੈਡ ਗੈਸਕਟ ਲਾ ਦਿਆਂਗੇ। ਇਹਨੂੰ ਮੰਗਲੈਲ ਲਾ ਲੈਣਾ, ਤੇ ਇਹਨਾਂ 'ਚ ਮੰਗਲੈਲ ਪਾ ਦੇਣਾ ਲਾ ਦਿਆਂਗੇ। ਗੈਸਕਟ ਰੱਖ ਦੇਣਾ ਆਪਾਂ ਇੱਦਾਂ, ਕਹਿੰਦਾ ਟੌਪ ਇੱਦਾਂ ਆ ਜਾਊਗਾ। ਹੁਣ ਆਪਾਂ ਰੱਖ ਦਾਂਗੇ ਹੈਡ, ਕਿਤੇ ਮੰਗਲੈਲ ਪਾਤਾ ਆਪਾਂ। ਹੈਗਾ ਇੱਧਰੋਂ ਬਰਾਬਰ ਰੱਖਣਾ ਹੁੰਦਾ ਹੈ, ਇਹ ਤੋਂ ਬਰਾਬਰ ਰੱਖ ਦੇ। ਇੱਧਰੋਂ ਲਾ ਦੇਣੇ ਬੋਲਟ ਆਪਾਂ ਇਹਦੇ, ਹੈਡ ਦੇ ਬੋਲਟ ਟਾਈਟ ਕਰਤੇ, ਫਿਰ ਰੋਕਰ ਲਾ ਦੇ ਆਪਾਂ ਲਾ ਦੇਂਗੇ ਚੈਨ ਇਹਦਾ। ਚੈਨ ਲੱਗ ਗਿਆ, ਆਪਾਂ ਪੇਮਾ ਲਾ ਦੇਂਗੇ, ਕਵਰ ਰੱਖ ਦੇंगे, ਲਾ देंगे ਉੱਤੇ। ਟਾਈਮ ਕਵਰ ਲੱਗ ਗਿਆ। ਹੁਣ ਆਪਾਂ ਪਾਉਣੀ ਟਾਈਮਿੰਗ ਚੈਨ। ਇਹਦਾ ਕੇਨ ਦਾ ਹੁੰਦਾ ਆ, ਇੱਥੇ ਬੋਲਟ ਕਰਤਾ, ਇੱਥੇ ਲਾਤਾ। ਇੱਕ ਇੱਧਰ ਹੁੰਦਾ, ਆਪਾਂ ਇੱਧਰ ਲਾਤਾ। ਇੱਕ ਉਹਦਾ ਥੱਲੇ ਆਵੇ, ਉੱਤੇ ਫਰਾਈ ਵੀਲ 'ਚ ਲੱਗ ਜਾਂਦਾ, ਉਦੋਂ ਕਰੈਂਕ ਲੌਕ ਹੋ ਜਾਂਦੀ ਆ। ਇੱਕ ਟਾਈਮਿੰਗ ਚੈਨ ਪਾ ਦਿਆਂਗੇ। ਆ ਥੱਲੇ ਗਰਾਰੀ ਇਹਦੀ ਅੱਖਰਾਂ ਵਾਲਾ ਪਾਸਾ ਬਾਹਰ ਆਉਂਦਾ, ਆ ਅੰਦਰ ਆਉਂਦਾ, ਇੱਦਾਂ ਆਉਣੀ ਆ।
ਬੋਲਟ ਆ ਟਾਈਟ ਕਰ ਦੇਣਾ ਫੋਨ ਆਪਾਂ। ਆਹ ਟਾਈਟ ਕਰਕੇ ਫਿਰ ਆਹ ਪੈਨ ਕੱਢਣੀ ਹੈ। ਉਧਰੋਂ ਆਹ ਲੌਕ ਕਰਨਾ, ਇੱਧਰੋਂ ਕਰਨਾ ਤੇ ਆਪਾਂ ਕੱਢ ਦਾਂਗੇ ਅਭੀ ਨਾ। ਓਕੇ, ਹੁਣ ਆਪਾਂ ਲਾ ਦਾਂਗੇ ਕਵਰ ਇਹਦਾ। ਆਇਲ ਪੰਪ ਆਪਾਂ MGP ਦਾ ਪਾਉਣਾ, ਇਹਦੇ ਕਾਰਨ ਹੀ ਸਾਰਾ ਕੁਝ ਹੋਇਆ। ਆਇਲ ਪੰਪ ਕੰਮ ਛੱਡ ਗਿਆ ਤਾਂ ਜੋ ਕਰੰਕ ਵੱਢੀ ਗਈ। ਮੈਂ ਕੋਲੇ ਨੂੰ ਮੁੜਾ ਰੀਨ ਲਾ ਦੇਵਾਂ। ਓਕੇ, MGP ਦਾ ਹੈ, ਇਹਨੂੰ ਲਾ ਦੇਂਗੇ ਆਪਾਂ। ਆ ਗਿਆ ਹੁੰਦਾ ਪੰਪ, ਇੱਥੋਂ ਤੇਲ ਚੱਕਣਾ ਨੇ। ਆ ਜਾਲੀ ਆ, ਇਹ ਤਾਂ ਪੁਣ ਕੇ ਆਂਦਾ ਤੇਲ ਦਾ। ਲਾ ਦੇਣੇ ਨੂੰ ਆਪਾਂ। ਨਵਾਂ ਪਾ ਦੇਣਾ। ਇਹਨੂੰ ਰੱਖਤਾ ਵਿੱਚ ਆਪਾਂ, ਫਿਟਿੰਗ ਫੁਟਿੰਗ ਕਰਦੇ ਹਾਂ, ਫਿਰ ਕਰਾਂਗੇ ਸਟਾਰਟ। ਪੈਰ ਭੁੱਲਾ ਤੇ ਆਪਾਂ ਸਾਰੇ ਬਾਕੀ ਸਮਾਨ ਲੱਗ ਫਿਰ ਕਰਦੇ ਹਾਂ ਸਟਾਰਟ ਮੋਬਾਈਲ ਪਾ ਕੇ। ਗੱਡੀ ਕਰਤੀ ਸਟਾਰਟ ਆਪਾਂ, ਹੁਣ ਕੋਈ ਆਵਾਜ਼ ਨਹੀਂ ਆਉਂਦੀ। ਓਕੇ ਆ। ਵੀਡੀਓ ਚੰਗੀ ਲੱਗੀ ਲਾਈਕ ਤੇ ਜ਼ਰੂਰ ਕਰਿਓ। ਧੰਨਵਾਦ।